HIV पेशेंट हो गए या जिहड़े इम्यूनोसप्रेसेंट ड्रग्स हो गई या कैंसर दियां कोई दवाइयां ले रहे हैं या होर भी किसी तरीके नाल जिन्हां दा शरीरक जिहड़ा हैगा सी इम्यूनिटी सिस्टम इम्यून सिस्टम घट हुंदा है उन्हां दे विच जिहड़ी हैगी है फंगल इन्फेक्शन उहदे चांसेस होण दे ज़्यादा हुंदे ने। ਸਾਰੀ ਦੇ ਵਿੱਚ ਕੋਵਿਡ ਦੇ ਵਿੱਚ ਸਟੀਰੋਇਡ ਦੀ ਵੀ ਜ਼ਿਆਦਾ ਵਰਤੋਂ ਕੀਤੀ ਜਾ ਰਹੀ ਹੈ ਤੋ ਪੋਸੀਬਿਲਟੀ ਹੈਗੀ ਹੈ ਕਿ ਉਹਦੇ ਕਰਕੇ ਵੀ ਨੰਬਰ ਆਫ ਕੇਸ ਜਿਹੜੇ ਹੈਗੇ ਹੈ ਉਹ ਵੱਧ ਰਹੇ ਨੇ। ਦੇਖੋ ਜੀ ਇਸ ਟਾਈਮ ਜਿਹੜਾ ਹੈਗਾ ਸੀ 5 ਮੌਤਾਂ ਜਿਹੜੀਆਂ ਹੈਗੀਆਂ ਸੀ ਮਾਈਕੋਰਮਾਈਕੋਸਿਸ ਕਰਕੇ ਹੋ ਚੁੱਕੀਆਂ ਅਤੇ ਜਿਹੜਾ ਹੈਗਾ ਸੀ ਇਹਦੇ ਲੱਛਣ ਜਿਹੜੇ ਹੈਗੇ ਸੀ ਬੁਖਾਰ ਹੁੰਦਾ ਨੇਜ਼ਲ ਡਿਸਚਾਰਜ ਹੁੰਦਾ ਪਲੱਸ ਜਿਹੜਾ ਹੈਗਾ ਸੀ ਇਹਨੂੰ ਸਾਹ ਲੈਣ ਦੇ ਵਿੱਚ ਵੀ ਜਿਹੜੀ ਤਕਲੀਫ ਹੁੰਦੀ ਹੈ ਪਲੱਸ ਅੱਖਾਂ ਦੇ ਵਿੱਚ ਲਾਲਗੀ ਵੀ ਹੋ ਜਾਂਦੀ ਸ਼ੁਰੂ ਹੋ ਜਾਂਦੀ ਹੈ ਪਲੱਸ ਜਿਹੜੀ ਕਨਫਰਮੇਸ਼ਨ ਜਿਹੜੀ ਹੁੰਦੀ ਹੈ ਇਹਦਾ ਸਕ੍ਰੈਪ ਲੈ ਕੇ ਬਾਇਓਪਸੀ ਲੈ ਕੇ ਹੀ ਕਨਫਰਮ ਹੁੰਦਾ ਹੈ। ਇਹ ਯੈਲੋ ਫੰਗਸ ਔਰ ਜਿਹੜੀਆਂ ਵਾਈਟ ਫੰਗਸ ਹੈ ਇਹ ਡਿਫਰੈਂਟ ਟਾਈਪਸ ਆਫ ਦੇਰ ਆਰ ਸੋ ਮੈਨੀ ਡਿਫਰੈਂਟ ਟਾਈਪਸ ਆਫ ਫੰਗਲਸ ਇਨਫੈਕਸ਼ਨਸ ਹੁੰਦੀਆਂ ਉਹਨਾਂ ਦਾ ਜਿਹੜਾ ਹੈਗਾ ਸੀ ਅਲੱਗ ਅਲੱਗ ਟਰਮੀਨੋਲੋਜੀ ਹੈਗੀ ਹੈ ਉਹਨਾਂ ਦਾ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹੋ ਸਕਦਾ ਕਿ ਕੱਲ੍ਹ ਨੂੰ ਜਿਹੜੀ ਹੈਗੀ ਹੈ ਕੋਈ ਹੋਰ ਗ੍ਰੀਨ ਫੰਗਲ ਵੀ ਆ ਜਾਏ ਕੋਈ ਆਪਣਾ ਜਿਹੜਾ ਹੈਗਾ ਸੀ ਬਚਾਅ ਜਿਸ ਤਰ੍ਹਾਂ ਦੀ ਪ੍ਰੀਕੋਸ਼ਨਸ ਇਨਸਾਨ ਨੂੰ ਆਪਾਂ ਕਹਿੰਦੇ ਹਾਂ ਕਿ ਜਿੱਦਾਂ ਕੋਵਿਡ ਦੇ ਵਿੱਚ ਦੂਰੀ ਬਣਾ ਕੇ ਰੱਖੋ ਥੋੜ੍ਹਾ ਜਿਹਾ ਆਈਸੋਲੇਟ ਰਹੋ ਆਪਣੇ ਆਪ ਨੂੰ ਕਰੋ ਐਂਡ ਆਪਣਾ ਬਾਰ ਬਾਰ ਜਿਹੜਾ ਹੈਗਾ ਸੀ ਸੋਸ਼ਲ ਡਿਸਟੈਂਸਿੰਗ ਵੀ ਮੇਨਟੇਨ ਕਰਕੇ ਰੱਖੋ ਇਹੀ ਇਹਦੇ ਜਿਹੜੇ ਹੈਗੇ ਸੀ ਬਚਾਓ ਹੈਗੇ ਹੈ ਪਲੱਸ। ਪਹਿਲੇ ਕੋਰੋਨਾ ਮਹਾਮਾਰੀ ਕਰਕੇ ਲੋਕਾਂ ਨੇ ਆਪਣੀ ਜਾਨ ਗਵਾਈ ਤੇ ਹੁਣ ਬਲੈਕ ਫੰਗਸ ਦਾ ਖਤਰਾ ਮੰਡਰਾ ਰਿਹਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਨੂਰ ਤਵਨ। ਅੱਜ ਤੁਹਾਨੂੰ ਦੱਸਾਂਗੇ ਕੀ ਹੈ ਬਲੈਕ ਫੰਗਸ। ਬਲੈਕ ਫੰਗਸ ਦੇ ਨਾਲ ਨਾਲ ਵਾਈਟ ਫੰਗਸ ਤੇ ਯੈਲੋ ਫੰਗਸ ਵੀ ਤੁਸੀਂ ਜ਼ਰੂਰ ਸੁਣਿਆ ਹੋਏਗਾ, ਹਾਲਾਂਕਿ ਪੰਜਾਬ ਦੇ ਵਿੱਚ ਜ਼ਿਆਦਾ ਖਤਰਾ ਬਲੈਕ ਫੰਗਸ ਦਾ ਦੱਸਿਆ ਜਾ ਰਿਹਾ ਹੈ। ਕੀ ਡੇਟਾ ਹੈ ਇਸ ਤੇ, ਕਿਸ ਤਰ੍ਹਾਂ ਬਲੈਕ ਫੰਗਸ ਫੈਲਦਾ ਹੈ, ਕਿਸ ਤਰ੍ਹਾਂ ਇਸ ਤੋਂ ਬਚਾਅ ਹੋ ਸਕਦਾ ਹੈ, ਇਸ ਦੇ ਸਿਲਸਿਲੇ 'ਚ ਗੱਲ ਕਰਦੇ ਹਾਂ ਸਿਵਲ ਸਰਵਿਸ ਆਫਿਸ ਤੋਂ ਡਾਕਟਰ ਰਮੇਸ਼ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਤੁਹਾਨੂੰ ਪੁੱਛਣਾ ਚਾਹਾਂਗੇ, ਬਲੈਕ ਫੰਗਸ ਇੱਕ ਹੁਣ ਪਹਿਲੇ ਕਰੋਨਾ ਕਾਲ, ਉਸ ਤੋਂ ਬਾਅਦ ਹੁਣ ਬਲੈਕ ਫੰਗਸ ਇੱਕ ਬਿਮਾਰੀ ਬਣਿਆ ਹੋਇਆ ਹੈ, ਸਾਰਿਆਂ ਦਾ ਖਤਰਾ ਹੁਣ ਸਾਰੇ ਦੇਖਾ ਬਲੈਕ ਫੰਗਸ ਵੱਲ ਟਿੱਕੀਆਂ ਹੋਏ, ਕਿਤੇ ਸਾਨੂੰ ਨਾ ਹੋ ਜਾਏ, ਹੁਣ ਇਹ ਵੀ ਕਰੋਨਾ ਕਾਰਨ ਕਰੋਨਾ ਵਾਂਗ ਲੋਕਾਂ ਨੂੰ ਬਹੁਤ ਪੈਨਿਕ ਕਰ ਰਿਹਾ। ਨਮਸਕਾਰ ਜੀ, ਮੈਂ ਡਾਕਟਰ ਰਮੇਸ਼, ਡਿਸਟ੍ਰਿਕਟ ਐਪੀਡੈਮੋਲੋਜਿਸਟ ਸਿਵਲ ਸਰਜਨ ਆਫਿਸ ਲੁਧਿਆਣਾ ਤੋਂ ਤੁਹਾਡੇ ਨਾਲ ਰੂਬਰੂ ਹੋ ਰਿਹਾ। ਜਿਹੜੀ ਬਲੈਕ ਫੰਗਸ ਅੱਜ ਕੱਲ੍ਹ ਜਿਹੜੀ ਨੋਟੀਫਾਈ ਹੋਈ ਹੈ ਸਰਕਾਰ ਵੱਲੋਂ ਡਿਜ਼ੀਜ਼ ਬਿਮਾਰੀ ਜਿਹੜੀ ਹੈ ਇਹਨੂੰ ਐਕਚੁਅਲੀ ਇਹਨੂੰ ਮਾਈਕੋਰਮਾਈਕੋਸਿਸ ਕਹਿੰਦੇ ਹਾਂ। ਮਾਈਕੋਰਮਾਈਕੋਸਿਸ ਜਿਹੜੀ ਇੱਕ ਤਰ੍ਹਾਂ ਦੀ ਫੰਗਲ ਇਹ ਉਹਨਾਂ ਲੋਕਾਂ ਦੇ ਵਿੱਚ ਹੁੰਦੀ ਹੈ ਜਿਨ੍ਹਾਂ ਲੋਕਾਂ ਦੇ ਵਿੱਚ ਇਮਿਊਨ ਸਿਸਟਮ ਬਹੁਤ ਜ਼ਿਆਦਾ ਘੱਟ ਹੁੰਦਾ, ਜਿੱਦਾਂ HIV ਪੇਸ਼ੈਂਟ ਹੋ ਗਏ ਜਾਂ ਜਿਹੜੇ ਇਮਿਊਨੋਸਪ੍ਰੈਸੈਂਟ ਡਰੱਗਸ ਹੋ ਗਈਆਂ ਜਾਂ ਕੈਂਸਰ ਦੀਆਂ ਕੋਈ ਦਵਾਈਆਂ ਲੈ ਰਹੇ ਹਾਂ ਜਾਂ ਹੋਰ ਵੀ ਕਿਸੇ ਤਰੀਕੇ ਨਾਲ ਜਿਨ੍ਹਾਂ ਦਾ ਸਰੀਰਕ ਜਿਹੜਾ ਹੈਗਾ ਸੀ ਇਮਿਊਨਿਟੀ ਸਿਸਟਮ ਇਮਿਊਨ ਸਿਸਟਮ ਘੱਟ ਹੁੰਦਾ ਹੈ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਫੰਗਲ ਇਨਫੈਕਸ਼ਨ ਉਹਦੇ ਚਾਂਸਸ ਹੋਣ ਦੇ ਜ਼ਿਆਦਾ ਹੁੰਦੇ ਨੇ। ਅੱਜ ਕੱਲ੍ਹ ਜਿੱਦਾਂ ਕੋਵਿਡ ਦੇ ਕੇਸਿਸ ਦੇ ਵਿੱਚ ਵੀ ਲੋਕਾਂ ਨੂੰ ਫੰਗਲ ਇਨਫੈਕਸ਼ਨ ਜਿਹੜੀ ਹੈਗੀ ਹੈ ਹੋ ਰਹੀ ਹੈ ਮਾਈਕੋਰਮਾਈਕੋਸਿਸ, ਉਹ ਇਸ ਕਰਕੇ ਜਿਹੜੀ ਹੋ ਰਹੀ ਹੈ ਤਾਂ ਕਿ ਉਹਨਾਂ ਦਾ ਇਮਿਊਨ ਸਿਸਟਮ ਬਹੁਤ ਘੱਟ ਜਾਂਦਾ ਹੈ ਅਤੇ ਉਹਦੇ ਵਿੱਚ ਚਾਂਸਸ ਜਿਹੜੇ ਹੈਗੇ ਹੈ ਹੋ ਜਾਂਦੇ। ਪਲੱਸ ਜਿਹੜਾ ਹੈਗਾ ਸੀ ਇਸ ਬਿਮਾਰੀ ਦੇ ਵਿੱਚ ਕੋਵਿਡ ਦੇ ਵਿੱਚ ਸਟੀਰੋਇਡ ਦੀ ਵੀ ਜ਼ਿਆਦਾ ਵਰਤੋਂ ਕੀਤੀ ਜਾ ਰਹੀ ਹੈ ਤੋ ਪੋਸੀਬਿਲਟੀ ਹੈਗੀ ਹੈ ਕਿ ਉਹਦੇ ਕਰਕੇ ਵੀ ਨੰਬਰ ਆਫ ਕੇਸ ਜਿਹੜੇ ਹੈਗੇ ਹੈ ਉਹ ਵੱਧ ਰਹੇ ਨੇ। ਸਰ, ਲਗਾਤਾਰ ਸੁਣ ਰਿਹਾ ਲੁਧਿਆਣਾ ਦੇ ਵਿੱਚ ਮੌਤਾਂ ਬਹੁਤ ਹੋ ਰਹੀਆਂ ਬਲੈਕ ਫੰਗਸ ਕਾਰਨ, ਜੋ ਡੇਟਾ ਪਤਾ ਲੱਗ ਰਿਹਾ, ਕਿੰਨੀਆਂ ਮੌਤਾਂ ਹੋਈਆਂ ਰੀਸੈਂਟਲੀ? ਦੇਖੋ ਜੀ ਇਸ ਟਾਈਮ ਜਿਹੜਾ ਹੈਗਾ ਸੀ 5 ਮੌਤਾਂ ਜਿਹੜੀਆਂ ਹੈਗੀਆਂ ਸੀ ਮਾਈਕੋਰਮਾਈਕੋਸਿਸ ਕਰਕੇ ਹੋ ਚੁੱਕੀਆਂ ਜੀ। ਅਤੇ ਅਰਲੀ ਸਿੰਪਟਮਸ ਕਿਸ ਤਰ੍ਹਾਂ ਇਹਦੇ ਪਾਏ ਜਾ ਸਕਦੇ ਹਨ, ਕਿਸ ਤਰ੍ਹਾਂ ਸਾਨੂੰ ਪਤਾ ਲੱਗੇ ਕਿ ਹਾਂ ਹੁਣ ਸਾਨੂੰ ਮੇ ਬੀ ਅਸੀਂ ਹੁਣ ਜਿੱਦਾਂ ਜੋ ਕੋਵਿਡ ਪੇਸ਼ੈਂਟ ਹੈ ਉਹ ਹਸਪੀਟਲ ਤੋਂ ਠੀਕ ਹੋ ਕੇ ਆਇਆ ਅਤੇ ਕੁਝ ਦਿਨਾਂ ਬਾਅਦ ਉਹਨੂੰ ਕਿਹੜੇ ਸਿੰਪਟਮ ਆਪਣੇ ਵਿੱਚ ਕਿਹੜਾ ਧਿਆਨ ਰੱਖਣਾ ਚਾਹੀਦਾ ਕਿ ਉਹਨੂੰ ਇਹ ਬਿਮਾਰੀ ਨਾ ਹੋਏ? ਦੇਖੋ ਇਹ ਜਿਹੜੀ ਬਿਮਾਰੀ ਹੈਗੀ ਹੈ ਇਹ ਜ਼ਿਆਦਾਤਰ ਜਿਹੜੀ ਹੈਗੀ ਹੈ ਰਾਈਨੋ ਆਰਬਿਟਲ ਸਿਸਟਮ ਜਿਹੜਾ ਹੈਗਾ ਸਾਡਾ ਉਹਨੂੰ ਇਨਵੋਲਵ ਕਰਦੀ ਹੈ। ਰਾਈਨੋ ਆਰਬਿਟਲ ਸਿਸਟਮ ਦਾ ਮਤਲਬ ਹੁੰਦਾ ਕਿ ਨੇਜ਼ਲ ਪਲੱਸ ਜਿਹੜਾ ਹੈਗਾ ਸੀ ਅੱਖਾਂ ਐਂਡ ਦਿਮਾਗੀ ਜਿਹੜਾ ਹੈਗਾ ਉਹਨੂੰ ਇਨਵੋਲਵ ਜ਼ਿਆਦਾ ਕਰਦੀ ਹੈਗੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਸੀ ਇਹਦੇ ਲੱਛਣ ਜਿਹੜੇ ਹੈਗੇ ਸੀ ਬੁਖਾਰ ਹੁੰਦਾ, ਨੇਜ਼ਲ ਡਿਸਚਾਰਜ ਹੁੰਦਾ, ਪਲੱਸ ਜਿਹੜਾ ਹੈਗਾ ਸੀ ਇਹਨੂੰ ਸਾਹ ਲੈਣ ਦੇ ਵਿੱਚ ਵੀ ਜਿਹੜੀ ਤਕਲੀਫ ਹੁੰਦੀ ਹੈ, ਪਲੱਸ ਅੱਖਾਂ ਦੇ ਵਿੱਚ ਲਾਲਗੀ ਵੀ ਹੋ ਜਾਂਦੀ ਸ਼ੁਰੂ ਹੋ ਜਾਂਦੀ ਹੈ, ਪਲੱਸ ਜਿਹੜੀ ਕਨਫਰਮੇਸ਼ਨ ਜਿਹੜੀ ਹੁੰਦੀ ਹੈ ਇਹਦਾ ਸਕ੍ਰੈਪ ਲੈ ਕੇ ਬਾਇਓਪਸੀ ਲੈ ਕੇ ਹੀ ਕਨਫਰਮ ਹੁੰਦਾ ਜੀ। ਬਚਾਅ ਕਿੱਦਾਂ ਕੀਤਾ ਜਾ ਸਕਦਾ ਕਿਉਂਕਿ ਕਰੋਨਾ ਦੇ ਵਿੱਚ ਜਦੋਂ ਕਰੋਨਾ ਫੈਲਿਆ ਤਾਂ ਕਾਫੀ ਪ੍ਰੀਕੋਸ਼ਨਸ ਦੱਸੇ ਗਏ ਕਿ ਆਹ ਕਰੋ ਜਾਂ ਆਹ ਨਾ ਕਰੋ, ਡੂਜ਼ ਐਂਡ ਡੋਂਟਸ ਦੱਸੇ ਗਏ, ਤਾਂ ਹੁਣ ਇਸ ਵਕਤ ਬਲੈਕ ਫੰਗਸ ਜਿਸ ਤਰ੍ਹਾਂ ਫੈਲ ਰਿਹਾ ਅਤੇ ਡੂਜ਼ ਐਂਡ ਡੋਂਟਸ ਕੀ ਨੇ ਇਹਦੇ ਵਿੱਚ? ਦੇਖੋ ਇਸ ਬਿਮਾਰੀ ਦਾ ਜਿਹੜਾ ਹੈਗਾ ਸੀ ਬਚਾਓ ਆਪਣੇ ਆਪ ਦੇ ਵਿੱਚ ਇਹਦੀ ਮੈਡੀਸਨ ਵੀ ਪ੍ਰੋਪਰ ਹੈਗੀ ਹੈ, ਪਲੱਸ ਘੱਟੋ ਘੱਟ ਜਿਹੜੇ ਹੈਗੇ ਸੀ ਸਟੀਰੋਇਡਸ ਵਗੈਰਾ ਜਿਹੜੇ ਹੈਗੇ ਸੀ ਉਹ ਘੱਟੋ ਘੱਟ ਯੂਜ਼ ਕਰਨੇ ਚਾਹੀਦੇ ਹਨ ਔਰ ਆਪਣਾ ਜਿਹੜਾ ਹੈਗਾ ਸੀ ਬਚਾਅ ਜਿਸ ਤਰ੍ਹਾਂ ਦੀ ਪ੍ਰੀਕੋਸ਼ਨਸ ਇਨਸਾਨ ਨੂੰ ਆਪਾਂ ਕਹਿੰਦੇ ਹਾਂ ਕਿ ਜਿੱਦਾਂ ਕੋਵਿਡ ਦੇ ਵਿੱਚ ਦੂਰੀ ਬਣਾ ਕੇ ਰੱਖੋ, ਥੋੜ੍ਹਾ ਜਿਹਾ ਆਈਸੋਲੇਟ ਰਹੋ ਆਪਣੇ ਆਪ ਨੂੰ ਕਰੋ ਐਂਡ ਆਪਣਾ ਬਾਰ ਬਾਰ ਜਿਹੜਾ ਹੈਗਾ ਸੀ ਸੋਸ਼ਲ ਡਿਸਟੈਂਸਿੰਗ ਵੀ ਮੇਨਟੇਨ ਕਰਕੇ ਰੱਖੋ, ਇਹੀ ਇਹਦੇ ਜਿਹੜੇ ਹੈਗੇ ਸੀ ਬਚਾਓ ਹੈਗੇ ਹੈ।
प्लस मैं सारे जड़े हैगे से अपने प्रैक्टिशनर या जो भी कि ओवर डोसेज ऑफ जड़ी स्टूरॉइड्स पेशेंट्स नू ना दिती जावे, क्योंकि जड़ी रिकमेंडेड डोज हैगी है वही पेशेंट नू देनी चाहिए है। जे ओवर डोज करांगे तो नैचुरली स्टूरॉइड्स थेरेपी नाल जड़ा हैगा सी इम्यून सिस्टम भी कटदा हैगा ते फंगल दे चांसेस जड़े हैगे ज़्यादा होंदे ने। सर ये भी बहुत ज़्यादा सुनने को मिल रहा है कि कोरोना नालों भी ज़्यादा खतरनाक ब्लैक फंगस है, जानलेवा क्या जा रहा है इस बीमारी में? देखो जानलेवा तो हर एक चीज़ जी बीमारी होंगी है, जे किसी हो जाए जे वह टाइम सिर इलाज ना होए तो उन्होंने मौत हो सकती है, मोर्टैलिटी है। जे इस बीमारी का भी स्टार्टिंग ते पता लग जाए तो मोर्टैलिटी नहीं होंगी हैगी, प्रॉपर जिहड़ा हैगा सी ट्रीटमेंट भी हैगा जी। सर काफ़ी न्यूज़पेपर्स दे विच गल हो रही है कि जो इंजैक्शन ट्रीट करन लई यूज़ किए जाते हैं ब्लैक फंगस नूं, लुधियाना दे विच उन्हां दी घाट है वो अवेलेबल नहीं ने, क्योंकि दिल्ली विच जो ब्लैक फंगस की शुरुआत हुई तो उत्थे सप्लाई डिमांड वध गई, सप्लाई उत्थे भेज दी गई, तो लुधियाना को इस वक्त साढ़े को पूरी तैयारी नहीं है इस तो बचण लई। इस तरह की कोई गल नहीं है जी, अपने को सरकार वालों जिहड़ा हैगा सी और लुधियाना डिस्ट्रिक्ट एडमिनिस्ट्रेशन वालों जिहड़ी हैगी कमेटी बना के जिहड़े जिहड़े हॉस्पिटल्स नूं इस इंजैक्शन की जरूरत होंदी है उन्हों इंजैक्शन प्रोवाइड किया जा रहा, मरीजों की ट्रीटमेंट दे विच कोई भी प्रॉब्लम नहीं आ रही है। एक गलत मिथ है या न्यूज़ है कि जिहड़ा लोगों नूं इंजैक्शन नहीं मिल रहे या सरकार वालों जिहड़ी कोई तैयारी नहीं है, प्रॉपर इलाज है, प्रॉपर ट्रीटमेंट जिहड़ा हैगा मरीजों का हो रहा जी। ये येलो फंगस भी सुनने को मिल रहे हैं, वाइट फंगस भी सुनने को मिल रहे हैं, आपस किवें वखरे ने? देखो ये येलो फंगस और जिहड़ियां वाइट फंगस है ये डिफरेंट टाइप्स ऑफ, देयर आर सो मैनी डिफरेंट टाइप्स ऑफ फंगल इन्फेक्शन होंदियां, उन्हों का जिहड़ा हैगा सी अलग अलग टर्मिनोलॉजी हैगी है, उन्हों का इस चीज़ का कोई लेना देना नहीं है। हो सकता है कि कल नूं जिहड़ी हैगी है कोई होर ग्रीन फंगल भी आ जाए कोई, इस करके वो जिहड़ियां फंगल्स का जिहड़ा हैगा सी इन्ना कोई ज़्यादा रोल नहीं हैगा, क्योंकि अज की डेट के सिर्फ साढ़े को जो है म्यूकोर माइकोसिस के केस जो है वह ही डिटेक्ट हो रहे हैं, बाकी येलो एंड वाइट वाले जो है केस साढ़े को डिटेक्ट नहीं हुए जी। बहुत बहुत शुक्रिया डॉक्टर साहब साढ़े दर्शकों को इनफॉर्मेशन दी। थैंक यू जी, थैंक यू वेरी मच। सो ये सन साढ़े नाल डॉक्टर रमेश, होर खबर देखते रहो ऑन एयर ते लुधियाना टाइम्स, कैमरामैन दीपक हीवा दे नाल जसनूर तवन लुधियाना।